ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਆਪਾਂ ਬਣਾਵਾਂਗੇ ਜੀ ਖੀਰ ਪੂੜੇ। ਇਹ ਆਪਾਂ ਨੇ ਗੁੜ ਪਹਿਲਾਂ ਹੀ 2-3 ਘੰਟੇ ਪਹਿਲਾਂ ਭਿਓ ਕੇ ਰੱਖ ਦਿਆ ਸੀਗਾ ਅਤੇ ਹੁਣ ਇਹ ਚੰਗੀ ਤਰ੍ਹਾਂ ਮਿਕਸ ਹੋ ਚੁੱਕਿਆ। ਹੁਣ ਆਪਾਂ ਇੱਕ ਵੱਡਾ ਬਾਉਲ ਲੈ ਲੂੰਗੇ, ਇਸ 'ਚ ਪਾਵਾਂਗੇ ਆਪਾਂ ਕਣਕ ਦਾ ਆਟਾ। ਕਣਕ ਦੇ ਆਟੇ ਵਿੱਚ ਆਪਾਂ ਹੁਣ ਇਹ ਜੋ ਘੋਲ ਘੋਲ ਕੇ ਰੱਖਿਆ ਸੀਗਾ, ਹੁਣ ਆਪਾਂ ਇਹਨੂੰ ਛਾਣ ਕੇ ਥੋੜ੍ਹਾ ਥੋੜ੍ਹਾ ਕਰਕੇ ਚੰਗੀ ਤਰ੍ਹਾਂ ਇਹਨੂੰ ਘੋਲ ਲਾਂਗੇ ਆਟੇ ਦੇ ਵਿੱਚ। ਥੋੜ੍ਹਾ ਥੋੜ੍ਹਾ ਪਾ ਕੇ ਘੋਲਣਾ ਹੈ ਤਾਂ ਕਿ ਇਸ ਦੇ ਵਿੱਚ ਗੱਠਾਂ ਜੀਆਂ ਨਾ ਬਣਨ। ਇਹ ਆਪਣਾ ਬੈਟਰ ਘੁਲ ਕੇ ਚੰਗੀ ਤਰ੍ਹਾਂ ਤਿਆਰ ਹੈ ਅਤੇ ਹੁਣ ਆਪਾਂ ਨਮਕੀਨ ਪੂੜੇ ਲਈ ਬੇਸਣ ਲੈ ਲਿਆ। ਇਸ ਦੇ ਵਿੱਚ ਆਪਾਂ ਨੇ ਇਹ ਪਾਇਆ ਹੋਇਆ ਜੀਰਾ ਕੁੱਟ ਕੇ ਰੱਖਿਆ ਹੋਇਆ। ਅਤੇ ਹੁਣ ਇਸ 'ਚ ਪਾਵਾਂਗੇ ਆਪਾਂ ਥੋੜ੍ਹੀ ਜਿਹੀ ਹਲਦੀ। ਥੋੜ੍ਹਾ ਜਿਹਾ ਆਪਾਂ ਨੇ ਇਸ 'ਚ ਗਰਮ ਮਸਾਲਾ ਪਾਤਾ ਅਤੇ ਥੋੜ੍ਹਾ ਜਿਹਾ ਆਪਾਂ ਨੇ ਧਨੀਆ ਪਾਊਡਰ ਅਤੇ ਨਮਕ ਆਪਾਂ ਸਵਾਦ ਅਨੁਸਾਰ ਪਾਵਾਂਗੇ। ਹੁਣ ਆਪਾਂ ਇਸ ਵਿੱਚ ਥੋੜ੍ਹੀ ਜਿਹੀ ਸੁੱਕੀ ਮੇਥੀ ਪਾ ਦਾਂਗੇ। ਅਤੇ ਹੁਣ ਆਪਾਂ ਨੇ 1 ਪਿਆਜ਼, 3 ਮਿਰਚਾਂ ਅਤੇ ਥੋੜ੍ਹਾ ਜਿਹਾ ਧਨੀਆ ਇਹ ਪੀਸ ਕੇ ਰੱਖਿਆ ਹੋਇਆ ਸੀਗਾ, ਇਹ ਆਪਾਂ ਇਸ ਦੇ ਵਿੱਚ ਮਿਕਸ ਕਰ ਦਾਂਗੇ। ਅਤੇ ਹੁਣ ਆਪਾਂ ਇਸ ਵਿੱਚ ਥੋੜ੍ਹਾ ਥੋੜ੍ਹਾ ਪਾਣੀ ਪਾਉਂਦੇ ਜਾਵਾਂਗੇ ਅਤੇ ਇਹਨੂੰ ਘੋਲਦੇ ਜਾਵਾਂਗੇ ਜਦੋਂ ਤੱਕ ਇਹਦਾ ਬੈਟਰ ਸਹੀ ਨਾ ਬਣ ਜਾਵੇ। ਅਤੇ ਆਪਾਂ ਇਸ ਨੂੰ 15-20 ਮਿੰਟ ਲਈ ਘੋਲ ਕੇ ਰੱਖ ਦਾਂਗੇ। ਇਹ ਆਪਾਂ ਨੇ 2 ਪਿੱਪਲ ਦੇ ਪੱਤੇ ਲਏ ਹੈ, ਜਿਸ ਦੇ ਨਾਲ ਆਪਾਂ ਇਸ ਨੂੰ ਤਵੇ 'ਤੇ ਫੈਲਾਵਾਂਗੇ ਬੈਟਰ ਨੂੰ। ਤੁਸੀਂ ਇਸ ਦੀ ਜਗ੍ਹਾ ਫੋਇਲ ਪੇਪਰ ਲੈ ਸਕਦੇ ਹੈ ਜਾਂ ਕੋਈ ਗੱਤੇ ਦਾ ਟੁਕੜਾ ਲੈ ਸਕਦੇ ਹੈ, ਪਰ ਇਹ ਸਾਡੇ ਕੋਲ ਸੀਗੇ, ਅਸੀਂ ਇਸ ਨਾਲ ਫੈਲਾਵਾਂਗੇ। ਇਸ ਨੂੰ ਆਪਾਂ ਸ਼ੇਪ ਦੇ ਲੈਂਦੇ ਹਾਂ। ਇਹ ਆਪਣਾ ਤਿਆਰ ਹੋ ਗਿਆ ਪੱਤਾ ਅਤੇ ਹੁਣ ਆਪਣਾ ਮਿੱਠਾ ਬੈਟਰ ਤਿਆਰ ਹੈ। ਤਵਾ ਆਪਾਂ ਨੇ ਗੈਸ 'ਤੇ ਰੱਖਿਆ ਹੋਇਆ, ਇਸ ਦੇ ਉੱਪਰ ਆਪਾਂ ਸਰ੍ਹੋਂ ਦੇ ਤੇਲ ਦਾ ਯੂਜ਼ ਕਰਾਂਗੇ। ਚੰਗੀ ਤਰ੍ਹਾਂ ਆਪਾਂ ਨੇ ਫੈਲਾ ਦਿਆ ਤਵੇ ਦੇ ਉੱਪਰ। ਅਤੇ ਹੁਣ ਆਪਾਂ ਕਿਸੇ ਵੀ ਬਰਤਨ ਨਾਲ ਇਸ 'ਤੇ ਆਪਾਂ ਪਾ ਦਿਆ ਤਵੇ ਦੇ ਉੱਪਰ ਬੈਟਰ ਨੂੰ, ਅਤੇ ਉਸ ਪੱਤੇ ਨਾਲ ਆਪਾਂ ਨੇ ਇਸ ਨੂੰ ਚੰਗੀ ਤਰ੍ਹਾਂ ਗੋਲ ਗੋਲ ਰਾਊਂਡ ਰਾਊਂਡ ਫੈਲਾ ਦਿਆ। ਅਤੇ ਆਪਾਂ ਨੇ ਹੁਣ ਇਸ ਦੇ ਉੱਪਰ ਚੰਗੀ ਤਰ੍ਹਾਂ ਸਰ੍ਹੋਂ ਦਾ ਤੇਲ ਲਾ ਦਿਆ ਤਾਂ ਕਿ ਇਹ ਤਵੇ ਨੂੰ ਚਿਪਕੇ ਨਾ ਜਦੋਂ ਆਪਾਂ ਇਸ ਨੂੰ ਪਲਟਾਂਗੇ। ਅਤੇ ਹੌਲੀ ਹੌਲੀ ਆਪਾਂ ਨੇ ਇਸ ਨੂੰ ਚਾਰੋਂ ਤਰਫ 'ਤੇ ਤਵੇ ਨਾਲੋਂ ਛਡਾ ਕੇ ਫਿਰ ਚੰਗੀ ਤਰ੍ਹਾਂ ਪਲਟਣਾ। ਅਤੇ ਗੈਸ ਆਪਾਂ ਨੇ ਮੀਡੀਅਮ ਹੀ ਰੱਖਿਆ ਹੋਇਆ, ਜਦੋਂ ਤੁਹਾਨੂੰ ਲੱਗੇ ਕਿ ਤਵਾ ਥੋੜ੍ਹਾ ਠੰਡਾ ਹੋ ਰਿਹਾ ਤਾਂ ਤੁਸੀਂ ਇਸ ਨੂੰ ਫੁੱਲ ਵੀ ਕਰ ਸਕਦੇ ਹੈ। ਅਤੇ ਦੂਜੀ ਸਾਈਡ ਵੀ ਆਪਾਂ ਨੇ ਸਰ੍ਹੋਂ ਦਾ ਤੇਲ ਪੂਰਾ ਫੈਲਾ ਦਿਆ ਇਸ ਦੇ ਉੱਪਰ। ਹੁਣ ਆਪਾਂ ਇਸ ਨੂੰ ਚੰਗੀ ਤਰ੍ਹਾਂ ਰਾੜ ਲਾਂਗੇ ਦੋਨੋਂ ਸਾਈਡ ਤੋਂ, ਬਿਲਕੁਲ ਕੱਚਾ ਨਾ ਰਹੇ। ਅਤੇ ਇਸੇ ਤਰ੍ਹਾਂ ਹੁਣ ਆਪਾਂ ਇਸ 'ਤੇ ਨਮਕੀਨ ਪਾ ਦਾਂਗੇ ਪੂੜੇ ਦਾ ਬੈਟਰ। ਇਹ ਵੀ ਸੇਮ ਉਸੇ ਤਰੀਕੇ ਨਾਲ ਬਣਾਵਾਂਗੇ, ਸਰ੍ਹੋਂ ਦਾ ਤੇਲ ਲਾ ਤਿਆ, ਬੈਟਰ ਪਾ ਤਿਆ ਅਤੇ ਹੁਣ ਇਹਨੂੰ ਫੈਲਾ ਲਿਆ ਆਪਾਂ ਨੇ। ਦੂਜੀ ਤਰਫ ਪਲਟ ਕੇ ਆਪਾਂ ਨੇ ਦੂਜੀ ਸਾਈਡ ਵੀ ਸਰ੍ਹੋਂ ਦਾ ਤੇਲ ਲਗਾ ਲਿਆ ਅਤੇ ਇਸ ਨੂੰ ਵੀ ਚੰਗੀ ਤਰ੍ਹਾਂ ਆਪਾਂ ਪਕਾ ਲਾਂਗੇ ਦੋਨੋਂ ਸਾਈਡ ਤੋਂ।
पुड़े बनाने बहुत ही आसान ने। सावन का महीना चल रहा, तुसी भी बनाओ तो सावन नू इंजॉय करो। मिठे ते नमकीन पूड़े अपने बन के तैयार हैं जी। खीर आपां ऑलरेडी पहला बना चुके हैं। जे थोनू ये मेरी वीडियो चंगी लगी तो मेरी वीडियो नू लाइक शेयर एंड मेरे चैनल नू सब्सक्राइब जरूर करियो जी। सत श्री अकाल।